अगर आपने हमारे चैनल को सब्सक्राइब नहीं किया है तो इसे सब्सक्राइब कर लें। हम नौजवानों से पूछ करेंगे कि वो सही है तो उसका इस्तेमाल ना करें। पहले फेसबुक पर डाली चाइना डोर का इस्तेमाल नहीं करने की अपील। कुछ समय बाद डाली चा से पतंग उड़ाते खुद की तस्वीरें दूसरों को कोई काम नहीं करने के लिए नसीहत देना बहुत आसान है, परंतु खुद पर उसी बात को लागू करना एक अलग बात है। कुछ ऐसा ही मामला एक नूर सोसाइटी के प्रधान राजकुमार का सामने आया है। हमेशा सुर्खियों में रहने वाले राजकुमार रोजाना अपने फेसबुक प्रोफाइल पर नेताओं के साथ अपनी फोटो अपलोड करने में व्यस्त रहते हैं ताकि लोगों के सामने उनकी एक बड़े व्यक्ति की छवि बनी रहे। फेसबुक पर फोटो अपलोड करने के इसी ने उनकी पोल लोगों के सामने खोलकर रख दी है, क्योंकि राजकुमार ने अपने फेसबुक प्रोफाइल पर अपनी पतंगबाजी की कुछ फोटो अपलोड की जिसमें वह प्रतिबंधित चाइना डोर से पतंग उड़ाते नजर आ रहे हैं, जहां बसंत के आने से पहले सभी समाज सेवी संस्थाएं प्रशासन के साथ मिलकर चाइना डोर पकड़वाने के लिए एड़ी चोटी का जोर लगा रही थी। वहीं एकनूर सोसाइटी के प्रधान राजकुमार भी फेसबुक पर लाइव होकर लोगों से चाइना डोर के प्रति चाइना डोर का इस्तेमाल ना करें, वो चाइना डोर का इस्तेमाल ना करें, वो चाइना डोर का इस्तेमाल ना करें के विचार लोगों तक पहुंचा रहे थे। वहीं बसंत के दिन भी राजकुमार ने फेसबुक पर पोस्ट डालकर लोगों से चाइना डोर का इस्तेमाल नहीं करने की अपील की। देखो जी, जो पतंगबाजी लिए जानलेवा चाइना डोर जी इस्तेमाल हो रही है, तो बठिंडे की समाज सेवी संस्थावां वालों ही 2007 के सब तो पहला यह मुद्दा चुकया गया सी, इस डोर को बैन करवाया गया सी। ऑल इंडिया बठिंडा ही सीगा, इस टाइम भी सिर्फ बठिंडा के जी मूवमेंट हैगी जंगी पद्धर के उत्ते जी चल रही है, वक् वक् संस्थावां इहदी सहयोग कर रही हैं। पर जिहड़ा हुण अपील न्यूज़ वालों सानू एक दिखाया गया हैगा भी एक समाज सेवी बंदा राजकुमार जो खुद भी चाइना डोर नाल पतंग उड़ा रहे हैं तो लोगों को कह रहे चाइना डोर इस्तेमाल ना करो, तो सरेआम मतलब इस तरह की पतंग उड़ाने की उन्होंने जिहड़ियां तस्वीर भी सामने आईया है भी चाइना डोर नाल ही खुद पतंग उड़ा रहे हैं तो लोगों को कह रहे हैं भी चाइना डोर का इस्तेमाल ना करो। तो यह जिहड़ा एड्डी वड्डी एक मूवमेंट चल रही है, इन्नी पुरानी मूवमेंट चल रही है जंगी पद्धर के उत्ते, ਉਹਦਾ ਇੱਕ ਮਜ਼ਾਕ ਬਣਾ ਕੇ ਰੱਖ ਦਿੱਤਾ ਗਿਆ। ਬਿਲਕੁਲ ਬਿਲਕੁਲ ਹੋਣੀ ਚਾਹੀਦੀ ਹੈ ਕਿ ਅਸੀਂ ਤਾਂ ਚਾਹੁੰਦੇ ਹਾਂ ਵੀ ਸੋਸ਼ਲੀ ਵੀ ਇਸ ਸੰਸਥਾ ਦਾ ਜੋ ਇਹ ਪ੍ਰਧਾਨ ਹੈਗੇ ਇਹ ਇੱਕ ਸਮਾਜ ਸੇਵੀ ਸੰਸਥਾ ਦੇ ਪ੍ਰਧਾਨ ਹੈ ਰਾਜਕੁਮਾਰ ਜੀ, ਅਸੀਂ ਉਹ ਸੰਸਥਾ ਨੂੰ ਵੀ ਅਸੀਂ ਸੋਚ ਇਹ ਚਾਹੁੰਦੇ ਹੈਗੇ ਹਾਂ ਵੀ ਜੋ ਅਸੀਂ ਐਸੋਸੀਏਸ਼ਨ ਜਿਹੜੀ ਸਾਡੀ ਵੱਡੇ ਪੱਧਰ ਦੇ ਉੱਤੇ ਸਾਰੀ ਸੰਸਥਾਵਾਂ ਇਕੱਠੇ ਹੋ ਕੇ ਇਸ ਤਰ੍ਹਾਂ ਦੇ ਮੁੱਦਿਆਂ 'ਤੇ ਕੰਮ ਕਰਦੇ ਹੈ, ਤਾਂ ਅੱਗੇ ਤੋਂ ਇਹਨਾਂ ਦੀ ਸੰਸਥਾ ਦਾ ਹੀ ਅਸੀਂ ਬਾਈਕਾਟ ਕਰੀਏ ਜਾਂ ਇਹਨਾਂ ਦੀ ਸੰਸਥਾ ਦੇ ਵਿੱਚ ਹੀ ਅਸੀਂ ਆਪਦੀ ਇਹ ਗੱਲ ਰੱਖਾਂਗੇ ਵੀ ਇਹਨਾਂ ਦੇ ਖਿਲਾਫ਼ ਕੋਈ ਐਕਸ਼ਨ ਲੈ ਕੇ ਇਹਨਾਂ ਨੂੰ ਪਦਵੀ ਤੋਂ ਜਿਹੜਾ ਹਟਾ ਕੇ ਕਿਸੇ ਹੋਰ ਨੂੰ ਨਿਯੁਕਤ ਕੀਤਾ ਜਾਵੇ। ਵੀ ਸਰ, ਮੈਂ ਤਾਂ ਉਹਨਾਂ ਬਾਰੇ ਕਹਿਣਾ ਚਾਹੁੰਦਾ ਵੀ ਜਿਹੜੀ ਵੀ ਇਹ ਸੰਸਥਾ ਹੈਗੀ ਹੈ, ਜੋ ਵੀ ਤੁਸੀਂ ਮੈਨੂੰ ਫੋਟੋ ਵਗੈਰਾ ਦਿਖਾਈ ਹੈ ਜਾਂ ਬਾਈਟ ਦਿਖਾਈ ਹੈ ਵੀ ਉਹ ਸਮਾਜ ਸੇਵੀ ਬੰਦਾ ਏਕਨੂਰ ਵੈਲਫੇਅਰ ਸੁਸਾਇਟੀ ਦੇ ਰਾਜਕੁਮਾਰ ਜੀ ਹੈ, ਉਹਨਾਂ ਨੇ ਇੱਕ ਪਾਸੇ ਤਾਂ ਦਿਖਾ ਰਹੇ ਆ ਵਾਈਟ ਕਰਕੇ ਵੀ ਚਾਈਨਾ ਡੋਰ ਦਾ ਇਸਤੇਮਾਲ ਨਹੀਂ ਕਰਨਾ ਚਾਹੀਦਾ, ਲੋਕਾਂ ਨੂੰ ਮੋਟੀਵੇਟ ਕਰ ਰਹੇ ਹੈ, ਦੂਸਰੇ ਪਾਸੇ ਉਹ ਖੁਦ ਹੀ ਆਪ ਚਾਈਨਾ ਡੋਰ ਦੇ ਨਾਲ ਪਤੰਗ ਉਡਾ ਰਹੇ ਨੇ, ਇਹ ਉਹਨਾਂ ਵਾਸਤੇ ਬਹੁਤ ਮਾੜੀ ਗੱਲ ਹੈ। ਉਹ ਸਾਡੇ ਸਮਾਜ ਸੇਵੀਆਂ ਨਾਲ ਵੀ ਬਹੁਤ ਵੱਡਾ ਧੋਖਾ ਹੈ ਇਹ, ਕਿਉਂਕਿ ਉਹ ਸਾਡੇ ਨਾਲ ਸਾਹਮਣੇ ਦਾ ਕੰਧੇ ਨਾਲ ਕੰਧਾ ਮਿਲਾ ਕੇ ਸਾਡੇ ਨਾਲ ਚੱਲਣ ਦਾ ਗੱਲ ਕਰ ਰਹੇ ਨੇ, ਅਤੇ ਪਿੱਛੋਂ ਉਹ ਸਾਡੇ ਮਤਲਬ ਵਿਰੁੱਧ ਸੰਸਥਾਵਾਂ ਦੇ ਵਿਰੁੱਧ ਜੋ ਕੰਮ ਹੈ ਉਹਦੇ ਕਰ ਕੇ ਬਹੁਤ ਗਲਤ ਕੰਮ ਕਰ ਰਹੇ ਨੇ, ਇਹ ਉਹਨਾਂ ਵਾਸਤੇ ਬਹੁਤ ਮਾੜੀ ਗੱਲ ਹੈ। ਅਸੀਂ ਕਹਿੰਦੇ ਵੀ ਇਹਨਾਂ ਦੇ ਵਿਰੁੱਧ ਸਖ਼ਤ ਕਾਰਵਾਈ ਹੋਣੀ ਚਾਹੀਦੀ ਹੈ। ਅਸੀਂ ਜਿਹੜੀ ਇਹ ਮੁਹਿੰਮ ਚਲਾਈ ਹੋਈ ਹੈ ਚਾਈਨਾ ਡੋਰ 2012 ਤੋਂ ਚਲਾਈ ਹੋਈ ਵੀ ਸਮਾਜ ਸੇਵੀ ਸੰਸਥਾਵਾਂ ਨੇ ਮਿਲ ਕੇ ਵੀ ਇਹ ਚਾਈਨਾ ਡੋਰ ਆ ਜਿਹੜੀ ਨਹੀਂ ਵਰਤਣੀ ਚਾਹੀਦੀ, ਕਿਉਂਕਿ ਚਾਈਨਾ ਡੋਰ ਆ ਜਿਹੜੀ ਟੁੱਟਦੀ ਨਹੀਂ ਅਤੇ ਪਤੰਗ ਦੀ ਡੋਰ ਨਹੀਂ ਮੌਤ ਦੀ ਡੋਰ ਹੈ। ਅਤੇ ਅਸੀਂ ਸਾਨੂੰ ਹੁਣੇ ਅਪੀਲ ਨਿਊਜ਼ ਵਾਲਿਆਂ ਨੇ ਇੱਕ ਵੀਡੀਓ ਦਿਖਾਈ ਜਿਹ 'ਚ ਕਿ ਸੰਸਥਾ ਦੇ ਨੁਮਾਇੰਦੇ ਉਹ ਚਾਈਨਾ ਡੋਰ ਦੇ ਖਿਲਾਫ਼ ਅਪੀਲ ਤਾਂ ਕਰ ਰਹੇ ਆ ਮਗਰ ਆਪ ਵੀ ਚਾਈਨਾ ਡੋਰ ਵਰਤ ਰਹੇ ਨੇ। ਮਤਲਬ ਸਾਨੂੰ ਕੋਈ ਹੱਕ ਨਹੀਂ ਮਤਲਬ ਇਹੋ ਜਿਹੀ ਉਹ ਕਰਨ ਦਾ ਵੀ ਅਪੀਲ ਵੀ ਕਰੀਏ ਅਤੇ ਆਪਾਂ ਵਰਤੀ ਵੀ ਨਾ, ਮਤਲਬ ਤੁਸੀਂ ਅਪੀਲ ਕਰੋ। ਇਹ ਇੱਕ ਸਮਾਜ ਸੇਵਾ ਦਾ ਮਜ਼ਾਕ ਆ ਮੈਂ ਸਮਝਦਾ ਕਿ ਇਹਨਾਂ ਦੇ ਖਿਲਾਫ਼ ਇਹੋ ਜਿਹਾ ਬੰਦਿਆਂ ਦੇ ਖਿਲਾਫ਼ ਸਖ਼ਤ ਤੋਂ ਸਖ਼ਤ ਕਾਰਵਾਈ ਹੋਣੀ ਚਾਹੀਦੀ। राजकुमार की चाइना डोर के साथ फोटो सामने आने पर उनसे इस संबंध में बात की गई।
ਖਤਰਨਾਕ ਪਤੰਗ ਉਡਾਉਣਾ ਕਿੰਨਾ ਕੁ ਖਤਰਨਾਕ? ਹਾਂਜੀ ਖਤਰਨਾਕ ਪਤਾ ਹੀ ਆਪਾਂ ਨੂੰ ਲੋਕਾਂ ਦਾ ਕਿੰਨਾ ਨੁਕਸਾਨ ਹੋ ਜਾਂਦਾ। ਨਹੀਂ ਨਹੀਂ ਤੁਸੀਂ ਤੁਹਾਡਾ ਕੀ ਕਹਿਣਾ ਵੀ ਕਿੰਨੀ ਕੁ ਖਤਰਨਾਕ ਡੋਰ ਹੈ? ਬਹੁਤ ਖਤਰਨਾਕ ਹੈ, ਸਾਡੇ ਦਰਸ਼ਕਾਂ ਕੋਲ ਬੈਠੇ ਆ, ਦੱਸ ਦੇਣਗੇ ਵੀਊ ਤੁਹਾਨੂੰ। ਨਹੀਂ ਨਹੀਂ ਤੁਹਾਡਾ ਵੀਊ ਲੈਣਾ ਉਹਨਾਂ ਦਾ ਨੀ ਆਪਾਂ। ਵੀ ਖਤਰਨਾਕ ਤਾਂ ਹੈਗਾ ਹੀ, ਹੁਣ ਪਤਾ ਹੀ ਆਪਾਂ ਨੂੰ। ਤੇ ਤੁਸੀਂ ਆਪ ਵੀ ਚਾਈਨਾ ਡੋਰ ਨਾਲ ਪਤੰਗ ਉਡਾ ਰਹੇ ਹੋ? ਮੈਂ ਨੀ ਡਰ ਰਿਹਾ, ਉਹ ਤਾਂ ਜਵਾਕ ਨਾ ਖੜੇ ਵੀ ਘਰਾਂ ਚ ਮੋਰ ਹੁੰਦਾ। ਨਹੀਂ ਤੁਹਾਡੇ ਅੰਕਲ ਸਾਨੂੰ ਸਮਾਜ ਸੇਵੀ ਸੰਸਥਾ ਚਲਾਨੇ ਹੋ ਤੁਸੀਂ ਏਕ ਨੂਰ, ਆਪਾਂ ਤਾਂ ਉਸ ਵਿਹਾਵ ਤੇ ਪੁੱਛਣਾ ਵੀ ਆਪਾਂ ਲੋਕਾਂ ਨੂੰ ਨਹੀਂ, ਜਿਹੜਾ ਬੰਦਾ ਅਪੀਲ ਕਰ ਰਿਹਾ ਉਹ ਆਪ ਹੀ ਨੀ ਸੁਧਰ ਰਿਹਾ, ਆਪਾਂ ਲੋਕਾਂ ਨੂੰ ਕੀ ਸੁਧਾਰਾਂਗੇ? ਸੁਧਰ ਨੂੰ ਕੀ ਆ, ਉਹ ਵਿੱਚ ਤਾਂ ਸੁਧਰ ਕਰੀ ਜਾਂਦੇ ਅਸੀਂ, ਰੋਲਾ ਪਾਈ ਜਾਂਦੇ ਆਪਾਂ। ਜਵਾਕ ਅੰਕਲ ਪਤੰਗ ਡਾਈ, ਮੈਂ ਤੇਰਾ ਦੱਸ ਦਿੰਦੀ ਮੈਂ ਆਪਾਂ ਦਾ ਪਤੰਗ ਵੀ ਡੋਰਾ ਆਉਂਦਾ ਭਾਈ ਮੇਰੇ ਫੋਨ ਤੋਂ। ਅੱਛਾ ਚਲੋ ਠੀਕ ਹੈ ਜੀ, ਧੰਨਵਾਦ। ਅਗਰ ਆਪਨੇ ਹਮਾਰੇ ਚੈਨਲ ਕੋ ਸਬਸਕ੍ਰਾਈਬ ਨਹੀਂ ਕੀਆ ਹੈ ਤੋ ਇਸੇ ਸਬਸਕ੍ਰਾਈਬ ਕਰ ਲੇ।